ਸਾਰੇ ਜਾਣੇ ਤੁਸੀਂ ਤੇ फ्रेंड्स ਅੱਜ ਹੁਣ ਅਸੀਂ ਜਾ ਰਹੇ ਹਾਂ ਦੀਵਾਲੀ ਦੀ ਸ਼ਾਪਿੰਗ ਕਰਨ क्योंकि कहते होंगे ना दिवाली ते नवे कपड़े खरीदना भी है ना नवे कपड़े पाए जान तो वधिया रहिंदा सो इन्ना जरूरी भी नहीं होंदा भी आपां हर दिवाली ते नवे कपड़े पाइए बट की है कि फेस्टिवल है जिहड़ा अपना इंडियन लोगों का बहुत ही वड्डा जिहड़ा अपना फेस्टिवल है बहुत ज़्यादा वधिया फेस्टिवल हुंदा है खुशियां लैके आउंदा हर एक घर विच सो सारिआं नूं इंतजार हुंदा भी दिवाली आऊगी आपां कुछ नवां खरीदांगे शॉपिंग लवांगे घर दीआं सफाइयां करदे आ ते नाले ऐ हुंदा ना भी निक्की निक्की चीज़ां नाल ही आपां नूं इन्हां नाल ही खुशियां मिलदियां ने खास कर आपां नूं लेडीज़ नूं जिहड़ियां हाउस वाइफ हुंदियां ने है ना भी थोड़ी बहुती शॉपिंग कर लीए ते थोड़ा बहुता इंजॉय कर लीए लाइफ नूं सो लाइफ नूं इंजॉय करना बहुत जरूरी है जी ते हुण आपां शॉपिंग करन चले हैं जी असीं अज्ज ते सुबह दे बज चुके ने 12 जानी कि 3 मिनट ही रह गए 12 बजन च ਤੇ ਵੈਸੇ ਤਾਂ ਮੈਂ ਉਹ ਜਿਹੜੀ ਪਹਿਲਾਂ ਸ਼ਾਪਿੰਗ ਕੀਤੀ ਸੀ ਉਸ ਸ਼ਾਪ ਤੋਂ ਹੀ ਸ਼ਾਪਿੰਗ ਕਰਦੀ ਨੇ ਬਟ ਕੀ ਹੈ ਕਿ ਉਹਨਾਂ ਦੇ ਸਿਰਫ ਪ੍ਰਿੰਟਡ ਕੱਪੜੇ ਹੀ ਮਿਲਦੇ ਨੇ ਤੇ ਵੈਸੇ ਵਧੀਆ ਮਿਲਦੇ ਨੇ ਬਟ ਕੀ ਹੈ ਕਿ ਪ੍ਰਿੰਟ ਵਾਲੇ ਓਨਲੀ ਸੋ ਮੇਰੇ ਕੋਲੇ ਪ੍ਰਿੰਟ ਵਾਲੇ ਕੱਪੜੇ ਕਾਫੀ ਜ਼ਿਆਦਾ ਹੋ ਚੁੱਕੇ ਨੇ ਸੂਟ ਤੇ ਮੈਨੂੰ ਨਾ ਹੁਣ ਮਤਲਬ ਐਵੇਂ ਵੀ ਥੋੜਾ ਜਿਹਾ ਐਮਬ੍ਰੋਇਡਰੀ ਕੀਤੀ ਹੋਵੇ ਤੇ ਵਿਦ ਦੁਪੱਟੇ ਜਿਹੜੇ ਆਪਾਂ ਨੂੰ ਸੂਟ ਮਿਲ ਜਾਂਦੇ ਆ ਸਾਰੇ ਤੇ ਮੈਂ ਉਸ ਤਰ੍ਹਾਂ ਦੇ ਸੂਟਸ ਖਰੀਦਣੇ ਨੇ ਸੋ ਆਪਾਂ ਹੋਰ ਨਵੀਂ ਸ਼ਾਪ ਤੇ ਤੁਹਾਨੂੰ ਲੈ ਕੇ ਚੱਲਾਂਗੇ ਬਹੁਤ ਹੀ ਵਧੀਆ ਪ੍ਰਾਈਸ ਹੁੰਦੇ ਨੇ ਉਹਨਾਂ ਦੇ ਤੇ ਬਹੁਤ ਹੀ ਵਧੀਆ ਜਿਹੜੇ ਸੂਟ ਉੱਥੇ ਮਿਲ ਜਾਂਦੇ ਨੇ ਆਪਾਂ ਨੂੰ ਸੋ ਨਵੇਂ ਡਿਜ਼ਾਈਨ ਵੀ ਹੁਣ ਵਿੰਟਰ ਸਟਾਰਟ ਹੋ ਚੁੱਕੇ ਨੇ ਬਹੁਤ ਆ ਚੁੱਕੇ ਹੋਣਗੇ ਤੇ ਇਧਰ ਹਰਫ ਬੈਠਾ ਪਿੱਛੇ ਹਰਫ ਅੱਜ ਸਕੂਲ ਨਹੀਂ ਗਿਆ ਜੀ ਬਹੁਤ ਪਹਿਲਾਂ ਤਾਂ ਬਿਮਾਰ ਸੀਗਾ ਬਟ ਅੱਜ ਸਪੈਸ਼ਲੀ ਨਹੀਂ ਸਕੂਲ ਗਿਆ ਕਿਉਂਕਿ ਕਹਿੰਦਾ ਮੰਮਾ ਇੱਕ ਮੈਂ ਨਵਾਂ ਬੈਗ ਲੈਣਾ ਤੇ ਇਹਨੂੰ ਸ਼ੂਜ਼ ਦਿਵਾਉਣੇ ਸੀ ਸਕੂਲ ਲਈ ਡਰੈਸ ਦਿਵਾਉਣੀ ਸੀ ਸੋ ਇਸ ਕਰਕੇ ਸਕੂਲ ਨਹੀਂ ਗਿਆ ਚਲੋ ਠੀਕ ਹੈ ਜੀ ਫਿਰ ਆਪਾਂ ਤੁਹਾਨੂੰ ਉੱਥੇ ਮਿਲਦੇ ਹਾਂ ਸ਼ਹਿਰ 'ਚ ਸ਼ਾਪ ਤੇ ਫਿਰ ਤੁਹਾਡੇ ਨਾਲ ਸਾਰੀ ਜਿਹੜੀ ਸ਼ਾਪਿੰਗ ਹੈ ਸ਼ੇਅਰ ਕਰਦੇ ਹਾਂ ਤੇ ਜੀ ਆ ਸ਼ਾਪ ਆ ਚੁੱਕੀ ਆ ਆਪਾਂ ਉਸੇ ਮਾਰਕੀਟ 'ਚ ਆ ਗਏ ਆ ਉਹ ਸਾਹਮਣੇ ਵਾਈਟ ਕਲਰ ਦਾ ਜਿਹੜਾ ਵੱਡਾ ਪੋਸਟਰ ਲੱਗਿਆ ਕੇਸਰੀ ਕਲੌਥ ਹਾਊਸ ਉਹ ਵਾਲੀ ਸ਼ਾਪ ਹੈ ਬਹੁਤ ਹੀ ਵਧੀਆ ਸ਼ਾਪ ਹੈ ਇੱਥੇ ਚਲੋ ਜੀ ਚੱਲਦੇ ਆ ਫਿਰ ਸ਼ਾਪ ਦੇ ਅੰਦਰ ਆ ਗਈ ਦੁਕਾਨ ਚੇਂਜ ਕਰਤੀ ਦੇਖ ਲਓ ਇਹ ਫੜੇ नहीं कल्ला दुपट्टा भी अच्छा एवें अटैच होया वा जमा ही पैड़ी लग रही ठीक है देख ला ਤੇ ਇਹ ਜਿਹੜਾ ਮਾਸਟਰਡ ਕਲਰ ਦਾ ਸੂਟ ਹੈ ਜੀ ਬਹੁਤ ਹੀ ਪਿਆਰਾ ਕਲਰ ਹੈ ਤੇ ਕੰਬੀਨੇਸ਼ਨ ਵੀ ਬਹੁਤ ਵਧੀਆ ਉਹ ਇਹ ਸਿਲਕ ਚ ਆ ਗਏ ਸੂਟ ਤੇ 1800 ਦਾ ਇਹ ਸੂਟ ਜਿਹੜਾ ਮਾਸਟਰਡ ਕਲਰ ਦਾ ਆਹ ਵਾਲਾ 2200 ਦਾ ਇਹਦੇ ਨਾਲ ਦੁਪੱਟਾ ਹੈ ਵੀ ਇਹ ਥੋੜੀ ਜਿਹੀ ਐਮਬ੍ਰੋਇਡਰੀ ਕੀਤੀ ਹੈ ਬਲੈਕ ਕਲਰ ਦਾ ਇਹ ਵੀ ਸਿਲਕ ਦਾ ਕੱਪੜਾ ਹੈ ਇਹ ਥੋੜਾ ਜਿਹਾ ਪਲੇਨ ਹੈ ਸੂਟ ਇਹਦੇ ਸਿਰਫ ਦੁਪੱਟੇ ਉੱਪਰ ਐਮਬ੍ਰੋਇਡਰੀ ਕੀਤੀ ਹੈ ਬਾਕੀ ਥੋੜਾ ਜਿਹਾ ਡਿਜ਼ਾਈਨ ਕੀਤਾ ਹੋਇਆ ਇਹਨੂੰ ਲੇਸ ਵਗੈਰਾ ਨਾਲ ਜਿਹੜੇ ਮਾਸਟਰ ਕਲਰ ਦਾ ਇਸ ਤੇ ਐਮਬ੍ਰੋਇਡਰੀ ਕੀਤੀ ਹੈ ਗਲੇ ਵਗੈਰਾ ਤੇ ਸੋ ਆਪਾਂ ਇਹ ਵੀ ਟਰਾਈ ਕਰਕੇ ਦੇਖ ਲੈਣੇ ਆ ਜੀ ਇਸ ਤਰ੍ਹਾਂ ਵਧੀਆ पार्टी फिर ब्याह भी होती खाना होगा नहीं ब्याह ते नहीं वीरे वही बनाना दिवाली दे दिवाली करके बन सोना से मास्टर पार्टी साल बाद बनाने पे दिवाली दे नहीं तो वैसा कट वर्क दुपट्टे वाला होगा ना एक घंटे ਦਾ ਸਾਈਡ ਤੇ साइड रख वर्क दुपट्टे वाला बैठा ਇਹਦਾ ਬਾਈ ਇਹਦਾ ਵਿਆਹ ਵੀ ਤਾਂ ਪਾ ਕੇ ਦੁਆ ਚਾ ਆਏ ਰਹਿੰਦੇ ਸਿਲਕੀ ਆਈਟਮ ਜਿਹੜੀ 25 ਜਗ੍ਹਾ ਪਾਰਟੀ ਦੇ
ਤੇ ਇਹ ਵਾਲਾ ਸੂਟ ਇਹਨਾਂ ਨੇ ਦਿਖਾਇਆ ਜੀ, ਬਹੁਤ ਹੀ ਫਰੈਸ਼ ਇਹਨਾਂ ਕੋਲੇ ਸਾਰੇ ਸੂਟ ਆਏ ਨੇ। ਇਹਨਾਂ ਦੀ ਸ਼ਾਪ ਤੇ ਵਰੀ ਵਾਸਤੇ ਵੀ ਕੱਪੜੇ ਬਹੁਤ ਵਧੀਆ ਮਿਲਦੇ ਨੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ ਕੱਪੜੇ। 300 ਰੁਪਏ ਤੋਂ ਇਹਨਾਂ ਦੀ ਸ਼ਾਪ ਤੇ ਜਿਹੜੇ ਸੂਟ ਸਟਾਰਟ ਹੋ ਜਾਂਦੇ ਨੇ ਤੇ ਜਿੰਨੇ ਵੀ ਹਜ਼ਾਰਾਂ ਤੱਕ ਦੇ ਤੁਸੀਂ ਲੈਣੇ ਆ ਲੈ ਸਕਦੇ ਹੋ। ਇਹ ਬਹੁਤ ਹੀ ਪਿਆਰਾ ਸੂਟ ਹੈ ਫਰੈਂਡਸ, ਤੁਹਾਨੂੰ ਨੇੜੇ ਤੋਂ ਦਿਖਾਉਣੇ ਆ ਅਸੀਂ। ਇਹਦੇ ਨਾਲ ਸ਼ਪੋਨ ਦਾ ਦੁਪੱਟਾ ਹੈ, ਇਸ ਤਰ੍ਹਾਂ ਤੇ ਕੱਟ ਵਰਕ ਕੀਤਾ ਦੁਪੱਟੇ ਤੇ, ਮਹਿਰੂਨ ਕਲਰ ਦਾ ਦੁਪੱਟਾ ਹੈ ਜਿਹੜਾ, ਤੇ ਜਿਹੜਾ ਦਾ ਕੰਬੀਨੇਸ਼ਨ ਇੰਨਾ ਪਿਆਰਾ ਨਾ, ਮਹਿੰਦੀ ਕਲਰ ਤੇ ਜਿਹੜਾ ਮਹਿਰੂਨ, ਬਹੁਤ ਹੀ ਵਧੀਆ ਲੱਗ ਰਿਹਾ। ਇਹਦੇ ਸੂਟ ਉੱਪਰ ਇਸ ਤਰ੍ਹਾਂ ਐਮਬ੍ਰੋਇਡਰੀ ਕੀਤੀ ਹੈ। ਜਿਹੜਾ ਸੂਟ ਦਾ ਕੱਪੜਾ ਉਹ ਸਿਲਕ ਦਾ ਹੈ, ਬਹੁਤ ਹੀ ਪਿਆਰਾ ਸੂਟ ਹੈ ਇਹ। ਮੈਨੂੰ ਦੁਪੱਟਾ ਬਹੁਤ ਪਿਆਰਾ ਲੱਗਿਆ ਇਹਦਾ। ਸੋ ਮੈਂ ਪਹਿਲਾਂ ਸਿਲਕ ਦੇ ਸੂਟ ਦੇਖਦੀ ਸੀ ਵੀ ਜੇ ਕਦਾ ਮੈਨੂੰ ਪਸੰਦ ਆ ਗਿਆ ਤਾਂ ਮੈਂ ਸਿਲਕ ਦਾ ਬਣਾ ਲੂੰ। ਵੈਸੇ ਨਾਰਮਲੀ ਆ ਜਿਹੜੇ ਮੈਂ ਕਾਟਨ 'ਚ ਕਢਾਈ ਵਾਲੇ ਸੂਟ ਲੈਣ ਗਈ ਸੀ ਤੇ ਉਹਦੇ ਦੁਪੱਟਿਆਂ ਵਾਲੇ, ਤੇ ਮੈਂ ਸੋਚਿਆ ਵੀ ਇਹ ਸੋਹਣਾ ਹੋਇਆ ਤਾਂ ਮੈਂ ਲੱਗਿਆ ਮੈਨੂੰ ਕੋਈ ਸੂਟ ਉਹ ਬਣਾ ਲੂੰ। ਕਾਟਨ ਜਿਹੜੀ ਲੈਣੀ ਸੀ ਬਸ ਵੀ ਸਿਲਕ 'ਚ ਦੇਖਦੇ ਸੀਗੇ। ਇਹਦਾ ਕੀ ਪ੍ਰਾਈਸ ਹੈ? ਲੈਣੇ ਆ ਜਿਹੜੇ ਪਹਿਲਾਂ ਕਢਾਇਆ ਸੀ, ਇਹਦਾ ਕੀ ਪ੍ਰਾਈਸ ਹੈ? ਇਹਦਾ 1830 1730 ਉਹਦਾ ਵੀ ਨਹੀਂ ਸਿਲਕਾ ਨਾਰਮਲ ਉਹ ਕਹਿੰਦਾ ਸੂਟ ਉਹ ਕਾਟਨ 'ਚ। ਹਾਂ ਸੀ ਗ੍ਰੀਨ ਜਾਂ ਐਵੇਂ ਦੇ ਇਹ ਜੇ ਸੂਟ 1000 ਪੀਸ ਦਾ ਪਾਓ ਤੁਸੀਂ ਕੋਈ ਨਾਲ ਨੇ ਉਹ ਤਾਂ ਕੋਈ ਗੱਲ ਨਹੀਂ ਵੀਰੇ, ਉਹ ਤਾਂ ਪਤਾ ਨਹੀਂ ਚੀਜ਼ ਸੋਹਣੀ ਹੋਵੇ ਹਨਾ, ਸੂਟ ਘੱਟ ਬਣਾ ਲੇ ਬੰਦਾ ਬਣਾ ਇੱਕ ਸੋਹਣਾ ਨਾ ਆ ਚੀਜ਼ ਹਨਾ। ਹੋਰ ਦਿਖਾ ਦਿਓ ਕੋਈ ਪੇਂਟ ਚ ਹੈਗਾ ਤਾਂ ਮਤਲਬ ਐਵੇਂ ਜਾਂ ਬਲੌਕ ਨਹੀਂ ਹੁੰਦੀ, ਹਾਂ ਬਲੌਕ ਪੇਂਟਿੰਗ ਆ ਜੀ ਆ ਦੇਖੋ ਆ ਰੱਖ ਹਮਾਂ ਕੱਢ ਖੋਲ ਕੇ ਦਿਖਾ ਦਿਓ। ਆ ਜੀ ਕੱਲ ਤੁਹਾਡੇ ਬਹੁਤ ਸੁੰਦਰ 1215 ਆ ਜੀ ਦੁਪੱਟਾ ਬਹੁਤ ਸੋਹਣਾ ਲੱਗਾ ਹੋਊਗਾ। ਆ ਜੀ ਆਲ ਓਵਰ ਸੂਟ ਹੋਊਗਾ ਸਾਰਾ। ਆ ਗਲਾ ਬਣਿਆ ਹੋਇਆ, ਆ ਬਾਹਾਂ ਨੇ, ਆ ਦੁਪੱਟਾ ਲੱਗਿਆ ਮਤਲਬ ਵੱਖਰੀ ਚੀਜ਼ ਹੁੰਦੀ ਹੈ ਜਿਹੜੀ ਬਲੌਕ ਤੇ ਹੁੰਦੀ ਹੈ। ਹਾਂ ਹਾਂ ਪ੍ਰਿੰਟ ਦੁਪੱਟਾ ਲੱਗਾ ਹੋਊਗਾ 930 ਰੁਪਏ ਦਾ। ਕੱਢਣਾ ਤੁਹਾਨੂੰ ਵਧੀਆ ਲੱਗਦਾ ਕਾਚੀ ਆ ਦੇਖੋ ਨਾ ਹੈਂਡ ਅੱਜ ਗਾਈ। ਤੇ ਮੈਂ ਨਾ ਕਾਟਨ ਦੇ ਸੂਟ ਲੈਣੇ ਸੀਗੇ ਜੀ, ਮਤਲਬ ਕਿ ਜਿਹੜੇ ਆਪਾਂ ਨੂੰ ਡੇਲੀ ਵੇਅਰ 'ਚ ਵੀ, ਆਪਾਂ ਵੀ ਡੇਲੀ ਵੇਅਰ 'ਚ ਨਹੀਂ ਮਤਲਬ ਕਿ ਕੰਫਰਟੇਬਲੀ ਇਹ ਪਹਿਨ ਸਕੀਏ ਹਨਾ, ਵੀ ਮਤਲਬ ਵਧੀਆ ਪਹਿਨੇ ਜਾਂਦੇ ਨੇ, ਆਪਾਂ ਨੂੰ ਆਰਾਮਦਾਇਕ ਜਿਹੇ ਹੁੰਦੇ ਨੇ ਕੱਪੜੇ, ਕਿਉਂਕਿ ਜ਼ਿਆਦਾ ਹੈਵੀ ਐਮਬ੍ਰੋਇਡਰੀ ਵਾਲੇ ਆ ਜਿਹੜੇ ਜ਼ਿਆਦਾ ਪਹਿਨੇ ਨਹੀਂ ਜਾਂਦੇ, ਕਿਸੇ ਫੰਕਸ਼ਨ ਦੇ ਪਾਰਟੀ ਤੇ ਪਹਿਨੇ ਜਾਂਦੇ ਨੇ। ਸੋ ਇਸ ਤਰ੍ਹਾਂ ਮੈਂ ਕਾਟਨ ਦੇ ਦੇਖ ਰਹੀ ਸੀ, ਆਹ ਵਾਲਾ ਬਿਲਕੁਲ ਫਰੈਸ਼ ਆਇਆ ਇਹਨਾਂ ਕੋਲ, ਮੈਨੂੰ ਪਹਿਲੀ ਨਜ਼ਰ 'ਚ ਡਿਜ਼ਾਈਨਿੰਗ ਪਸੰਦ ਆ ਗਈ। ਇਹਦੇ ਵਿੱਚ 2-3 ਕਲਰ ਨੇ। ਇਹਦੇ ਵਿੱਚ ਰੰਗ ਹੋਰ ਇਹ ਤਾਂ ਵੀਰੇ ਬਹੁਤ ਸੋਹਣਾ ਸੂਟ ਹੈ, ਇਹ ਲੈ ਕੇ ਦੇਖੋ ਦੁਪੱਟਾ ਉੱਪਰ। ਆਪਾਂ ਵੀਰੇ ਤੈਨੂੰ ਆਈਟਮ ਹੀ ਉਸ ਹਿਸਾਬ ਨਾਲ ਦਿਖਾਵਾਂਗੇ ਜਿਹੜੀਆਂ ਪੂਰੀਆਂ ਤੇ ਆਹ ਵਾਲੇ ਕੱਪੜੇ ਆ ਜਿਹੜੇ ਫਰੈਂਡਸ, ਇਹ 750 ਦੇ ਸੂਟ ਨੇ ਨਾ, ਸ਼ਪੋਨ ਦੇ ਕੱਪੜੇ ਨੇ। ਜੇ ਤੁਸੀਂ ਡੇਲੀ ਵੇਅਰ 'ਚ ਪਹਿਨਣ ਵਾਸਤੇ ਲੈਣਾ ਤਾਂ ਬਹੁਤ ਹੀ ਵਧੀਆ ਨੇ। ਬਾਕੀ ਬੰਦੇ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ ਹਨਾ, ਵੀ ਅਗਲੇ ਦਾ ਆਪਣਾ ਆਪਣਾ ਬਜਟ ਹੁੰਦਾ ਵੀ ਆਪਾਂ ਕਿੰਨੇ ਕੁ ਤੱਕ ਕੱਪੜੇ ਖਰੀਦਣੇ ਨੇ, ਕਹੇ ਜੇ ਕੱਪੜੇ ਆਪਾਂ ਡੇਲੀ ਰੂਟੀਨ 'ਚ ਪਾਉਣ ਲਈ ਲੈਣੇ ਨੇ, ਕਹੇ ਜੇ ਕਿਵੇਂ ਲੈਣੇ ਨੇ। ਸੋ ਕਲਰ ਬਹੁਤ ਵਧੀਆ ਮਿਲਦੇ ਨੇ, ਬਹੁਤ ਸੋਹਣੇ ਸੂਟਸ ਨੇ ਸਾਰੇ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬਹੁਤ ਘੱਟ ਰੇਟਾਂ ਦੇ ਬਹੁਤ ਹੀ ਸੋਹਣੇ ਸੂਟ ਆ ਜਿਹੜੇ ਸੂਦੇ ਦੁਪੱਟੇ ਮਿਲ ਜਾਂਦੇ ਨੇ। 300 ਰੁਪਏ ਤੋਂ ਸੂਟ ਸਟਾਰਟ ਹੋ ਜਾਂਦਾ ਇਹਨਾਂ ਦੇ, ਤੇ ਬਾਹਰ ਪਏ ਹੁੰਦੇ ਨੇ ਇਹਨਾਂ ਦੇ ਸੂਟ, ਆਪਾਂ ਉੱਥੋਂ ਵੀ ਲੈ ਸਕਦੇ ਹਾਂ, ਤੇ ਅੰਦਰੋਂ ਵੀ ਆਪਦੇ ਪਸੰਦ ਦਾ ਜਿਹੜਾ ਲੈਣਾਗਾ। ਬਹੁਤ ਸੋਹਣੇ ਕੰਟਰਾਸਟ ਕਲਰ ਨੇ। ਕਲਰ ਇਹ ਕਹਿੰਦੇ ਜਿੰਨੇ ਮਰਜ਼ੀ ਤੁਸੀਂ ਕਹੋਗੇ ਕਲਰ ਦਿਖਾ ਦਿਆਂਗੇ। ਸੋ ਮੈਂ ਲੈਣ ਤਾਂ ਘਰੋਂ ਡਿਸਾਈਡ ਕਰਕੇ ਵੀ ਕਾਫੀ ਸੂਟ ਲੈ ਕੇ ਆਉਂਗੀ, ਜਾਣੀ ਕਿ ਵੀ ਸਿਲਕ ਦਾ ਲੈ ਲੂੰਗੀ ਸੂਟ। ਆ ਬਿਲਕੁਲ ਨਵੀਂ ਡਿਜ਼ਾਈਨਿੰਗ ਆਈ, ਇਹਦੇ ਨਾਲ ਔਰਗਾਂਜਾ ਦਾ ਦੁਪੱਟਾ, ਇਹ ਥੋੜੀ ਰੇਟ ਜ਼ਿਆਦਾ ਹੋਊਗਾ ਇਹਦੇ ਨਾਲੋਂ। ਤੇ ਮੈਂ ਸੋਚਿਆ ਸੀਗਾ ਵੀ ਸਿਲਕ ਦਾ ਲੈ ਲੂੰਗੀ, ਬਟ ਇਹਨਾਂ ਨੇ ਸਿਲਕ ਤੋਂ ਵੀ ਜ਼ਿਆਦਾ ਸੋਹਣੇ ਮੈਨੂੰ ਸੂਟਸ ਦਿਖਾਏ। ਜਿਹੜਾ ਕਿ ਤੁਸੀਂ ਪਹਿਲਾਂ ਦੇਖਿਆ ਉਹ ਪੀਚ ਤੇ ਨੇਵੀ ਬਲੂ, ਉਹ ਸੂਟ ਮੈਨੂੰ ਦਿਖਾਇਆ ਇਹਨਾਂ ਨੇ। ਤੇ ਉਹ ਸੂਟ ਦੇ ਵਿੱਚ ਇਹਨਾਂ ਕੋਲੇ 2-3 ਕਲਰ ਆਏ ਨੇ, ਆਪਾਂ ਅੱਗੇ ਤੁਹਾਨੂੰ ਦਿਖਾਉਣੇ ਆ। ਤੇ ਮੈਨੂੰ ਉਹਦੇ ਵਿੱਚ ਜਿਹੜਾ ਕਲਰ ਆ ਉਹ ਥੋੜਾ ਜਿਹਾ ਲਾਈਟ ਜਿਹਾ ਲੱਗਿਆ ਮੈਨੂੰ। ਤੇ ਫਿਰ ਉਸ ਤੋਂ ਬਾਅਦ ਮੈਂ ਸੋਚਿਆ ਵੀ ਮੈਂ ਹੋਰ ਸੂਟ ਲੈ ਲਾਂ। ਆ ਲੈਮਨ ਦਾ ਜਿਹੜਾ ਗ੍ਰੀਨ ਤੇ ਲੈਮਨ ਹੈ, ਇਹ ਵਾਲਾ ਸੂਟ ਹੈ। ਇਹਦੇ ਵਿੱਚ ਇਸ ਤਰ੍ਹਾਂ ਡਿਜ਼ਾਈਨਿੰਗ ਹੈ, ਸਿਲਕ ਦਾ ਕੱਪੜਾ ਬਹੁਤ ਹੀ ਵਧੀਆ। ਤੇ ਇਹਨਾਂ ਦੀ ਸ਼ਾਪ ਹੈ ਜਿਹੜੀ ਕਾਫੀ ਵੱਡੀ ਹੈ। ਇਹਦੇ ਨਾਲ ਦੇਖੋ ਬਨਾਰਸੀ ਦੁਪੱਟਾ ਹੈ, ਇਹ ਕੰਟਰਾਸਟ ਕਲਰ ਬਹੁਤ ਹੀ ਪਿਆਰਾ ਹੈ।
ਤੇ ਇਹ ਆਪਾਂ ਇੱਕ ਸਾਈਡ ਤੇ ਬੈਠੇ ਆ। ਇੱਧਰ ਇੱਕ ਜਾਨੀ ਕਿ ਹਾਲ ਜਿਹਾ ਬਣਿਆ ਹੋਇਆ, ਉੱਥੇ ਕੱਪੜੇ ਰੱਖੇ ਹੋਏ। ਇਹਨਾਂ ਦੇ 2-3 ਜਗ੍ਹਾ ਇੱਧਰ ਹੋਰ ਵੀ ਹੈਗੇ ਕੱਪੜੇ ਰੱਖੇ। ਬਹੁਤ ਹੀ ਵੱਡੀ ਸ਼ਾਪ ਹੈ ਤੇ ਹਰ ਇਹਨਾਂ ਦੇ ਹੋਰ ਵੀ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ, ਟਾਵਲ ਵਗੈਰਾ ਸਾਰੀਆਂ ਚੀਜ਼ਾਂ, ਚਾਦਰਾਂ ਤੇ ਕੁੜਤੇ ਪਜਾਮੇ, ਪੈਂਟਾਂ ਸ਼ਰਟਾਂ ਦਾ ਕੱਪੜਾ ਸਭ ਕੁਝ ਮਿਲਦਾ ਹੈ। ਉਹ ਪੈ ਪਿੰਕ ਉਹ ਵਿਚਾਲੇ ਪਿਆ ਦਾ ਯਾਰ ਆ ਸੋਹਣਾ ਮੈਂ ਰੂਮ ਲੈ ਉਹਨਾਂ ਕਿੰਨਾ ਸੋਹਣਾ ਪੀਚ ਨਾਲ ਦਾ ਕੰਟਰਾਸਟ ਹੀ ਬਹੁਤ ਸੋਹਣਾ ਬਣਦਾ। ਪੀਚ ਲੋ ਚਾਹੇ ਵਾਈਨ ਲੈ ਲਓ। ਚਲੇ ਜਾ ਕੇ ਕਹੀਏ ਨੂੰ ਯਾਦ ਹੈ ਸੂਟ ਤਾਂ ਠੀਕ ਆ, ਇਹਦੇ ਨਾਲ ਦੁਪੱਟਾ ਸੀਮਾ ਉਹ ਜ਼ਿਆਦਾ ਡਾਰਕ ਹੈਗਾ, ਥੋੜਾ ਜਿਹਾ ਲਾਈਟ ਹੀ ਲੁੱਕ ਦਿੰਦਾ ਹੈ ਨਾ। ਤੇ ਹੁਣ ਫਰੈਂਡਸ ਕੱਪੜੇ ਖਰੀਦ ਲਏ ਨੇ ਤੇ ਹੁਣ ਅਸੀਂ ਜਾਂਦੇ ਉਸ ਸ਼ਾਪ ਤੇ ਜਿੱਥੋਂ ਅਸੀਂ ਮੋਸਟਲੀ ਹੈ ਜਿਹੜੇ ਅਸੀਂ ਬਰਤਨ ਲੈਂਦੇ ਆ, ਕਿਉਂਕਿ ਦੀਵਾਲੀ ਵਾਲੇ ਦਿਨ ਹੁੰਦਾ ਜਿਹੜੇ ਕਹਿੰਦੇ ਨਵਾਂ ਬਰਤਨ ਲਿਖਾਇਆ ਜਾਵੇ ਤਾਂ ਚੰਗਾ ਰਹਿੰਦਾ। ਤੇ ਆਪਾਂ ਸ਼ਾਪ ਤੇ ਜਾਂਦੇ ਆ, ਉੱਥੋਂ ਬਰਤਨ ਲੈਂਦੇ ਆ, ਫਿਰ ਆਪਾਂ ਦੀਵਾਲੀ ਵਾਲੇ ਦਿਨ ਉਹ ਨਵਾਂ ਬਰਤਨ ਹੈ ਜਿਹੜਾ ਘਰੇ ਲਾਵਾਂਗੇ। ਤੇ ਸ਼ਾਪ ਤੇ ਆ ਗਏ ਆ ਜੀ। ਪਹਿਲਾਂ ਵੀ ਅਸੀਂ ਇਹਨਾਂ ਦੀ ਸ਼ਾਪ ਤੋਂ ਹੀ ਜਿਹੜੇ ਬਰਤਨ ਵਗੈਰਾ ਖਰੀਦਦੇ ਸੀ, ਮਾਰਕੀਟ 'ਚ ਹੈ। ਕਹਿੰਦੇ ਹੁੰਦੇ ਨੇ ਇੱਕ ਸ਼ਾਪ ਤੇ ਟਰਸਟ ਜਿਹਾ ਬਣ ਜਾਂਦਾ ਹੁੰਦਾ ਹੈ ਨਾ, ਫਿਰ ਆਪਾਂ ਨੂੰ ਵਧੀਆ ਉੱਥੇ ਵਿਜ਼ਿਟ ਕਰਨਾ ਵੀ ਵਧੀਆ ਹੈ ਨਾ, ਖਰੀਦ ਲਾਂਗੇ ਸਮਾਨ। ਤੇ ਕੜਾਈ ਲਾਉਂਗੀ ਮੈਂ ਲੋਹੇ ਦੀ, ਛੋਟੇ ਸਾਈਜ਼ ਦੀ, ਥੋੜੀ ਜਿਹੀ ਵੱਡੇ ਸਾਈਜ਼ ਦੀ। ਸੋ ਆਪਾਂ ਦੀਵਾਲੀ ਵਾਲੇ ਦਿਨ ਫਿਰ ਇਹਦੇ ਵਿੱਚ ਜਿਹੜਾ ਖਾਣਾ ਪਕਾਵਾਂਗੇ। ਲੋਹੇ ਦੀ ਕੜਾਈ ਹੈਲਥ ਲਈ ਬਹੁਤ ਅੱਛੀ ਹੁੰਦੀ ਹੈ। ਤੇ ਜਦੋਂ ਬੱਚੇ ਹੋਣ ਜੀ ਨਾਲ, ਬੱਚੇ ਕੁਛ ਨਾ ਕੁਛ ਤਾਂ ਲੈਂਦੇ ਨੇ। ਤੇ ਹਰਫ ਦੇ ਕੋਲੇ ਬੋਟਲ ਤਾਂ ਪਈ ਸੀ ਘਰੇ, ਨੇ ਕੱਪ ਲੈ ਲਿਆ ਜਿਹਦੇ ਉੱਪਰ ਢੱਕਣ ਲੱਗਿਆ ਹੋਇਆ। ਤੇ ਹੁਣ ਆਪਾਂ ਆ ਗਏ ਜੀ ਹਰਫ ਦੇ ਕੱਪੜੇ ਖਰੀਦਣ, ਕਿਉਂਕਿ ਸਵੇਰ ਠੰਡ ਹੁੰਦੀ ਹੈ ਤੇ ਇਹਦੇ ਜਿਹੜੇ ਪਹਿਲਾਂ ਵਾਲੇ ਸਾਲ ਦੇ ਕੱਪੜੇ ਸੀ ਉਹ ਬਿਲਕੁਲ ਛੋਟੇ ਛੋਟੇ ਹੋ ਚੁੱਕੇ ਸੀ। ਸੋ ਇਹਨੂੰ ਮੈਂ ਲੋਰਾਂ ਨਾਲ ਫੁੱਲ ਸਲੀਵਸ ਵਾਲੇ ਕੱਪੜੇ ਦਵਾਉਣੇ ਨੇ, 2-3 ਸੂਟ, ਤੇ ਇੱਥੋਂ ਕੱਪੜੇ ਦਵਾ ਦਿੰਨੇ ਆ ਆਪਾਂ ਇਹਨੂੰ। ਉਹ ਸੁਣਾ ਸੀਗਾ 15 ਨੰਬਰ 750 ਉਹ ਵੱਡੇ ਦੇ ਨਾ, ਵੱਡੇ 710 ਵੱਡੇ ਦੇ ਹੈ ਨਾ, 28-32 ਦੇ 750 ਕਲਰ ਲੈਣਾ ਦੇਖੀ ਟਮਾਟਰੀ ਜਿਹਾ ਸੋਹਣਾ ਹੈ ਨਾ। ਹਰੀ ਜੈਕਟ ਹੈ, ਲਾਲ ਜੈਕਟ ਹੈ, ਪੀਲੀ ਜੈਕਟ ਹੈ। ਕੱਲੀਆਂ ਸਿੰਗਲ ਲੋਰਾਂ ਵੀਰੇ, ਸਿੰਗਲ ਲੋਰ ਆਹ ਸੋਹਣਾ ਹੈ। ਦੇਖੋ ਇਹਦੇ ਨਾਲ ਬਲੈਕ ਕਲਰ ਦੀ ਲੋਰ ਆਵੇ, ਉਹਦੇ ਕੈਪ ਵਾਲੇ ਦੇ ਆ ਵਿੱਚ ਕਾਲਰਾਂ ਵਾਲੇ 1-2 ਬਟਨਾਂ ਵਾਲੇ ਸੂਟ ਨੇ ਜੀ। ਇੱਕ ਕਾਲਰਾਂ ਵਾਲਾ ਦਵਾ ਦੇंगे ਇਹਨੂੰ, ਇੱਕ ਬਿਨਾਂ ਕਾਲਰਾਂ ਤੋਂ ਦਵਾ ਦਿੰਨੇ ਆ। ਫਿਰ ਤਾਂ ਤੂੰ ਮੋਟੇ ਆ ਜਾਣਗੇ। ਠੀਕ ਹੈ, ਰੈੱਡ ਕਲਰ ਸੋਹਣਾ ਸੂਟ ਨਾਲ ਹੋਰ ਲੈਣਾ ਹੋਰ ਲੈ ਲਾ, ਹੋਰ ਦੇਖ ਲਾ, ਇੱਥੇ ਵਾਧੂ ਪਈਆਂ। ਤੇ ਇਹ ਜੁੱਤੀਆਂ ਵਾਲੀ ਦੁਕਾਨ ਤੇ ਆ ਗਏ ਆ ਜੀ। ਅਸੀਂ ਮੋਸਟਲੀ ਇੱਥੋਂ ਜੁੱਤੀਆਂ ਖਰੀਦਦੇ ਆ। ਇਹੀ ਸ਼ਾਪ ਹੈ ਜਿੱਥੋਂ ਅਸੀਂ ਪਹਿਲਾਂ ਮੈਂ ਚੱਪਲਾਂ ਵੀ ਜੈਪੁਰੀ ਜਿਹੜੀਆਂ ਇੱਥੋਂ ਲੈਣੀ ਹੁੰਦੀਆਂ, ਇਹਨਾਂ ਨੂੰ ਸਾਈ ਦੇ ਕੇ ਵੀ ਜਿਹੜਾ ਆਪਾਂ ਬਣਵਾ ਸਕਦੇ ਹਾਂ, ਜਿਹੋ ਜਿਹਾ ਵੀ ਤੁਸੀਂ ਡਿਜ਼ਾਈਨ ਬਣਵਾਉਣਾ ਜੁੱਤੀ ਚੱਪਲ ਦਾ। ਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਜੁੱਤੀਆਂ ਮਿਲਦੀਆਂ ਨੇ। ਵੈਸੇ ਜ਼ਿਆਦਾ ਤਾਂ ਮੈਂ ਕਢਾਈ ਵਾਲੀਆਂ ਕਦੇ ਪਹਿਨੀਆਂ ਨਹੀਂ ਜੁੱਤੀਆਂ, ਹਾਂ ਹੋਵੇ ਜੇ ਵਿਆਹ ਸ਼ਾਦੀ ਤੇ ਲੈਣੀ ਹੋਣ ਤਾਂ ਆਪਾਂ ਲੈ ਸਕਦੇ ਹਾਂ। ਤੇ ਮੈਂ ਬਿਲਕੁਲ ਹਲਕੀ ਜਿਹੀ ਐਮਬਰਾਇਡਰੀ ਵਾਲੀ ਸੂਟ ਨਾਲ ਪਹਿਨਣ ਵਾਸਤੇ, ਕਿਉਂਕਿ ਪੰਜਾਬੀ ਸੂਟ ਜੁੱਤੀ ਬਿਨਾਂ ਬਿਲਕੁਲ ਵੀ ਨਹੀਂ ਜੱਚਦਾ। ਮੇਰੇ ਕੋਲ ਪਹਿਲਾਂ ਜੁੱਤੀ ਸੀਗੀ, ਸੋ ਟੁੱਟ ਚੁੱਕੀ ਆ। ਤੇ ਮੈਂ ਰੈੱਡ ਕਲਰ ਦੀਆਂ ਜੁੱਤੀਆਂ, ਮੈਨੂੰ 2-3 ਡਿਜ਼ਾਈਨ ਦਿਖਾਏ ਉਹਦੇ ਵਿੱਚ, ਥੋੜੀ ਬਹੁਤ ਉਹਨਾਂ ਤੇ ਹਲਕੀ ਐਮਬਰਾਇਡਰੀ ਕੀਤੀ ਸੀ। ਆਹ ਵਾਲੀ ਜੁੱਤੀ ਮੈਨੂੰ ਪਸੰਦ ਆਈ ਹੈ ਤੇ ਐਮਬਰਾਇਡਰੀ ਕੀਤੀ ਹੋਈ ਆ, ਬਹੁਤ ਹੀ ਸੋਹਣੀ ਲੱਗ ਰਹੀ ਹੈ। ਤੇ ਇਹਦਾ ਰੈੱਡ ਕਲਰ ਹੈ ਤੇ ਬਹੁਤ ਹੀ ਸੋਹਣਾ ਲੱਗਿਆ ਮੈਨੂੰ ਇਹ ਡਿਜ਼ਾਈਨ, ਤੇ ਕਲਰ ਵੀ ਮੈਨੂੰ ਬਹੁਤ ਪਿਆਰਾ ਲੱਗਿਆ। ਤੇ ਇੱਕ ਉਧਰੋਂ ਕਾਫੀ ਜਿਹਾ ਕਲਰ ਦਿਖਾ ਰਹੇ ਨੇ, ਉਹ ਪਹਿਲਾਂ ਮੈਂ ਹੰਡਾ ਚੁੱਕੀ ਹਾਂ ਕਲਰ ਪਾ ਕੇ। ਉਹ ਮੇਰੇ ਕੋਲ ਪਹਿਲਾਂ ਸੀਗੀ ਜੁੱਤੀ, ਸੋ ਮੈਂ ਪਹਿਲਾਂ ਇਹ ਮਤਲਬ ਤੋੜ ਕੇ ਸਿੱਟ ਦੀ, ਵਿਚਾਰੀ ਟੁੱਟ ਗਈ ਕਾਫੀ ਟਾਈਮ ਬਾਅਦ। ਪਾਣੀ ਪੂਣੀ ਪੈ ਗਿਆ ਉਹਦੇ ਚ, ਮੀਂਹ ਚ ਟੁੱਟ ਗਈ ਉਹ।
ਸਾਈਜ਼ ਤਾਂ ਸਹੀ ਹੈ ਵੀਰੇ ਹਨਾ, ਨਾ ਲੂਜ਼ ਹੈ ਨਾ ਜ਼ਿਆਦਾ ਠੀਕ ਹੈ। ਤੇ ਹੁਣ ਆਪਾਂ ਸਾਰੀ ਸ਼ਾਪਿੰਗ ਕਰ ਲਈ ਮਾਰਕੀਟ 'ਚੋਂ। ਹਰਫ ਨੂੰ ਸ਼ੂਜ਼ ਤੇ ਉਹਦਾ ਬੈਗ ਵੀ ਦਵਾਤਾ ਤੇ ਕੱਪੜੇ ਵੀ ਦਵਾਤੇ ਹਰਫ ਨੂੰ, ਤੇ ਆਪਦਾ ਵੀ ਸਮਾਨ ਲੈ ਲਿਆ। ਬਹੁਤ ਜ਼ਿਆਦਾ ਭੁੱਖ ਲੱਗੀ ਸੀਗੀ ਜੀ, ਸੁਬਾਹ ਦੇ ਘਰੋਂ ਆਏ ਸੀ ਬਾਜ਼ਾਰ 'ਚ, ਸੋ ਰੋਟੀ ਖਾਣ ਲੱਗੇ ਆ ਹੁਣ। ਕੱਲ ਮੈਨੂੰ ਫੀਵਰ ਹੋ ਗਿਆ ਸੀਗਾ ਜੀ, ਤੇ ਥੋੜਾ ਜਿਹਾ ਖਾਦੇ ਪੀਤੇ ਨਾਲ ਪ੍ਰੋਬਲਮ ਹੋ ਗਈ ਸੀ, ਤੇ ਡਾਕਟਰ ਨੇ ਮਨਾ ਕਰਤਾ ਵੀ ਰੋਟੀ ਨਹੀਂ ਖਾਣੀ। ਸੋ ਮੈਂ 2 ਡੰਗ ਜਿਹੜੀ ਰੋਟੀ ਨਹੀਂ ਖਾਧੀ ਸੁਬਾਹ ਸ਼ਾਮ। ਤੇ ਹੁਣ ਬਾਜ਼ਾਰ 'ਚ ਫਿਰਦਿਆਂ ਨੂੰ ਸੁਬਾਹ ਦੀ ਬਾਹਲੀ ਭੁੱਖ ਲੱਗੀ ਸੀ, ਸੋ ਮਿਕਸ ਸਬਜ਼ੀ ਨਾਲ ਆ ਜਿਹੜੀ ਰੋਟੀ ਬਣਾ ਲਈ। ਠੀਕ ਹੈ ਜੀ, ਫਿਰ ਥੈਂਕ ਯੂ ਸੋ ਮਚ ਤੁਹਾਡਾ ਮੇਰੀ ਵੀਡੀਓ ਦੇਖਣ ਵਾਸਤੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਥੈਂਕ ਯੂ।